ってくださいね。بسم اللہ الرحمن الرحیم اللہم صلی علی محمد و آل محمد اللہم کن ولی کل حجت ابن الحسن علیہ الصلاة والسلام صلواتک علیہ و علی آبائہ فی حاضہ السات و فی کل سات من سات لیل و النہار ولیم و حافظم و قائدم و ناصرم و دلیلم و اینا حتیٰ تسکنہو ارزاکتا وان واتو متعہو فیہا طویلا یا رب محمد و آل محمد و اجل فرج آل محمد ناد علیم مظہر اللہ جائب تاجد ہو آون اللہ کافر نواہب کل ہم و غم سین جلی بے علیین بے علیین بے علیین یا صاحب الزمان ادرکنی فی سبیل اللہ یا شباب الحسین ادرکنی فی سبیل اللہ یا حجاب الام المصائب ادرکنی فی سبیل اللہ یا مولتی یا فاطمہ تو اغیسینی ادرکنی یا مولتی یا فاطمہ تو اغیسینی ادرکنی یا مولتی یا فاطمہ تو اغیسینی ادرکنی اللہم صلی علی محمد و آل محمد یا حجاب مہدی علیہ الصلاۃ والسلام سارے آپ بندے اپنی زبانہ معطر کریں تے مل کے باواز بلند درود پاک دی تلاوت کریں جنہاں بندیاں درود پاک نہیں پڑھیا ہوئی نال مل کے اپنی دعاواں دی قبولیت واسطے باواز بلند درود پاک دی تلاوت اللہم اپنے اپنے رزق دی وسعت واسطے بھی باواز بلند درود پاک دی تلاوت اللہم جس بادشاہ دا انتظار کر رہے ہو اس بادشاہ دی آمد و سلامتی واسطے باواز بلند درود پاک دی تلاوت ہوئے اللہم محبان حیدر وسیلہ غازی غریباں دے کیتے کرم بن کے آیا محبان حیدر وسیلہ غازی غریباں دے کیتے کرم بن کے آیا محبان حیدر وسیلہ غازی غریباں دے کیتے کرم بن کے آیا اے عصمت کعبے دا نگران بن کے حسینی سپاہ دا بھرم بن کے آیا نعرہ با جماعت نہیں لگا سارے حیدری محبان حیدر وسیلہ غازی غریباں دے کیتے کرم بن کے آیا اے عصمت کعبے دا نگران بن کے حسینی سپاہ دا بھرم بن کے آیا میں ایک قربائی پڑھنی ہے کیونکہ میرے ذمے شبی ہے باب الحوائج بادشاہ دی پھر پڑھ دے ماں محبان حیدر وسیلہ غازی غریباں دے کیتے کرم بن کے آیا اے عصمت کعبے دا نگران بن کے حسینی سپاہ دا بھرم بن کے آیا ملتانہ لیو محلہ نزول قرآن اندر جتھے قرآن دا نزول ہوندا ہے محلہ نزول قرآن اندر اے غازی وفادی قسم بن کے آیا خدا دا خدائی تے احسان سمجھو اے سیداں دے ویڑے علم بن کے آیا حیدری سارے اب آپ مل کے ایک صلوات پڑھ لو ماشاءاللہ لا حول ولا قوة الا باللہ العلی العظیم
أعوذ بالله من الشيطان اللعين الرجيم بسم الله الرحمن الرحيم بآواز بلند صلوات الحمد لله رب العالمين ثم الصلاة والسلام على أشرف الأنبياء والمرسلين جميع الصلوات يا رب الحسين عشوِ صدر الحسین بزور الحجت القائم امام زمانہ دی عظمت صلوات حسبون اللہ نعم الوکیل نعم المولا هو نعم النصير او فوید و امری اللہ ان اللہ بصیر بالعباد متر کرو زبان درود پاک دے نال یا زہرا یا قاہر اللہ دوں یا والی الولی یا مظہر اللہ جاؤ بے یا مرتضی علی علی دیاں جنگلاں چرو لگیاں نی یا زہرا یا زہرا یا زہرا میں کوئی فضول گل نہیں کرنی يا علي میرا کہنو کچھ نہ کھن والا مولا يا علي تساں تا قاتل نو شربت پلایا دھیاں واندے دریا دی کدی تے تسیاں بیٹھیاں رہیاں نی يا علي توحید اللہ دی بچیے رسالت نبیاں دی بچیے رول گئیاں تا تے علی دیاں دیاں جتنے رومین آئے بیٹھے ہو پردے داراں نوں نال لے کے آئے ہو اساں کوئی پاگل نہ ساڈے رومن دا کوئی مقصد ہے ملتان والے او سروں دے کیوں آ ہر نبی صاحب اولاد ہر نبی دیاں دھیاں وی آئیں ہر نبی دے پتر وی آئیں روين دي تا ايا غالين كسي نبي دي پتر نئر لے جمع علی دیا دیا جنگلا چرو لگیا میں بالکل وین پہ پڑھنا میں پیادا لتھا زینو توں بن بازواں دے کر پوری رسام وفا دی یا زہرا یا زہرا یا زہرا یا زہرا لتھا زینو توں بن بازواں دے
ਕਰ ਪੂਰੀ ਰਸਾਮ ਵਫਾ ਦੀ ਲੱਗੀ ਆ ਪੈਸ਼ਾਨੀ ਖਾਕ ਉਤੇ ਹਲੀ ਨਗਰੀ ਕਰ ਵੋ ਬਲਾ ਦੀ ਰੋਂਦੇ ਕਿਉਂ ਆ ਮੈਂ ਪਿਆ ਨਾ ਜਦਵਾ ਦੀ ਤੜਪ ਕੇ ਹੈ ਵੋ ਕਰਵਟ ਬਦਲੀ ਆਵਾਜ਼ ਆਈ ਜ਼ਾਰਾ ਦੀ ਤੇਨਾ ਤਲੇ ਸਮਾਂ ਡਾਢੀ ਗਰਮ ਰੇ ਤਈਏ ਵੀ ਹਾਜ਼ਰ ਝੋਲੀ ਮਾਦੀ ਜੀ ਮੈਂ ਲਖਵਾਰੀ ਜ਼ਿਆਦਾ ਦੇਰ ਇੰਤਜ਼ਾਰ ਨਹੀਂ ਕਰਾਉਣਾ ਕਿਉਂਕਿ ਬਾਬੁਲ ਹਵਾਈ ਦੀ ਛਬੀਏ ਇਸ ਬਾਦਸ਼ਾਹ ਦੇ ਕਲ ਕਾਬੇ ਪਨਾਹ ਗਾਹ ਆਲ ਮੁਹੰਮਦ ਜਨਾਬੇ ਅੱਬਾਸ ਨੂੰ ਪਨਾਹ ਗਾਲ ਆਲ ਮੁਹੰਮਦ ਆਦੇ ਨੇ ਜਿੱਥੇ ਆਲ ਮੁਹੰਮਦ ਨੂੰ ਪਨਾਹ ਮਿਲਦੀ ਹੈ ਅਲੀ ਦੀਆਂ ਧੀਆਂ ਬਾਬੁਲ ਹਵਾਈ ਦੇ ਆਸਰੇ ਤੇ ਮਦੀਨਾ ਛੋੜ ਕੇ ਟੁਰ ਪਈਆਂ ਮਦੀਨਾ ਛੋੜਿਆ ਇਸ ਤੇ ਨਾਨੇ ਦੀ ਜ਼ਰੀ ਤੇ ਆਈਏ ਹਰ ਬੀਬੀ ਦਾ ਅਲੀ ਦੀ ਧੀ ਨੇ ਚਿਹਰਾ ਪੜਿਆ ਹੈ ਹਰ ਬੀਬੀ ਦਾ ਚਿਹੜਾ ਪੜ ਕੇ ਹਰ ਮਸਤੂਰ ਦੇ ਪਾਸ ਡੇਕ ਕਹਿ ਦੀਏ ਬੀਬੀਆਂ ਘਬਰਾਓ ਨਹੀਂ ਤੁਹਾਡੇ ਪਰਦੇ ਦੀ ਮੈਂ ਜ਼ਾਮਿਨ ਹਾਂ ਮੇਰੇ ਨਾਲ ਅੱਬਾਸ ਪਿਆ ਆਉਂਦਾ ਹੈ ਮੈਂ ਉਸ ਬਾਬੁਲ ਹਵਾਈ ਦੇ ਤੁਹਾਨੂੰ ਦੋ ਜੁਮਲੇ ਸੁਣਾਵਣੇ ਫੌਜ ਜਦੋਂ ਮੁੱਕ ਗਈ ਹੈ ਨਾ ਅਤੇ ਹੁਸੈਨ ਦੀ ਮਾਸੂਮ ਧੀ ਹਰ ਖੇਮੇ 'ਚ ਇੱਕ ਇੱਕ ਵਾਰੀ ਗਈ ਹੈ ਇਹਨੂੰ ਮਾਸ਼ਕੀ ਦਾ ਖੇਮਾ ਸਮਝ ਕੇ ਇਹਦੇ ਖੇਮੇ 'ਚ ਨੌ ਵਾਰੀ ਆਈਏ ਜਦੋਂ ਨਾਵੇਂ ਵਾਰੀ ਆਈਏ ਜਨਾਬੇ ਲੋ ਬਾਬਾ ਕੁਰਾਨ ਪੜ੍ਹਨਾ ਸ਼ੁਰੂ ਕਰ ਦਿੱਤਾ ਹੈ ਹੁਸੈਨ ਦੀ ਧੀ ਆਈਏ ਅਤੇ ਚੁੱਪ ਕਰਕੇ ਖਲੋ ਰਹੀਏ ਮੈਂ ਵਜ਼ਾਤ ਨਾਲ ਨਹੀਂ ਪੜ੍ਹਨਾ ਬੀਬੀ ਕੁਰਾਨ ਪੜ੍ਹਦੀ ਰਹੀਏ ਹੁਸੈਨ ਦੀ ਧੀ ਚੁੱਪ ਕਰਕੇ ਖਲੋਤੀ ਰਹੀਏ ਇੱਕ ਲਫ਼ ਸ਼ਾਹ ਜੀ ਹੋਰ ਆਖ ਛੋੜਾਂ ਕਦੀ ਸੱਜਾ ਕਦਮ ਜ਼ਮੀਨ ਤੂੰ ਚੈਂਦੀ ਆਈ ਕਦੀ ਖੱਬਾ ਕਦਮ ਜ਼ਮੀਨ ਤੂੰ ਚੈਂਦੀ ਆਈ ਅਤੇ ਕਹਿ ਕਹਿ ਵੇਲੇ ਅਸਮਾਨ ਦੇ ਪਾਸੇ ਮੂੰਹ ਕਰਕੇ ਆਦੀ ਆਈ ਮੇਰਾ ਅੱਲਾ ਸ਼ਾਲਾ ਗਰੀਬ ਕੋਈ ਨਾ ਹੋਵੇ ਸ਼ਾਲਾ ਵਸਦੇ ਰਹੋ ਮੈਂ ਕਦੀ ਨਹੀਂ ਆਖਿਆ ਰੋ ਮਾਤਮ ਕਰੋ ਰੋਣਾ ਤੁਹਾਡਾ ਆਪਣਾ ਨਸੀਬ ਏ ਕਹਿ ਕਹਿ ਵੇਲੇ ਆਦੀ ਆਈ ਸ਼ਾਲਾ ਗਰੀਬ ਕੋਈ ਨਾ ਹੋਵੇ ਮਾਸੂਮਾ ਟੁਰੀਏ ਆਪਣੇ ਖੇਮੇ ਦੇ ਪਾਸੇ ਇਤਨੇ ਤੱਕ ਬਾਬੁਲ ਹਵਾਏ ਅੰਦਰ ਆਏ ਜਨਾਬ ਲੋ ਬਾਬਾ ਡੇਕਿਆ ਦੀ ਗਾਜ਼ੀ ਫਜ਼ਲ ਦਾ ਬਾਬਾ ਤੂੰ ਬਾਦਸ਼ਾਹ ਹੈ ਨਾ ਮੈਂ ਨਜਫ ਤੱਕ ਵੰਜਣਾ ਮੈਨੂੰ ਰਾਹ ਦੇ ਦੇ ਅੱਬਾਸ ਆਦੇ ਨਜਫ ਕਿਆ ਵੰਜ ਕਰੇ ਸੀ ਠੱਡਾ ਸਾਹਿਬ ਵਰ ਕਹਿ ਦੀਏ ਤੂੰ ਵੀ ਜੀਨਾ ਹੈ ਅਤੇ ਹੁਸੈਨ ਦੀ ਧੀ ਤੱਸੀਏ ਹੁਸੈਨ ਫਰਮੈਂਦੇ ਫਜ਼ਲ ਦੀ ਮਾਂ ਬਾਦਸ਼ਾਹ ਇਜਾਜ਼ਤ ਨਹੀਂ ਦਿੰਦਾ ਹਾਲੇ ਗੱਲਾਂ ਨਾ ਮੁੱਕੀਆਂ ਮਾਸੂਮਾਂ ਦੀ ਆਮਦ ਹੋਈਏ ਠੱਡਾ ਸਾਹਿਬ ਵਰ ਕਹਿ ਦੀਏ ਚਾਚਾ ਜਨਾਬ ਅੱਬਾਸ ਦੇ ਕਹਿ ਦੇਣ ਜੀ ਸਰਦਾਰ ਜ਼ਾਦੀ ਠੱਡਾ ਸਾਹਿਬ ਵਰ ਕਹਿ ਦੀਏ ਚਾਚਾ ਇੱਕ ਵਾਰੀ ਮੇਰੇ ਨਾਲ ਲੱਗਾ ਮਾਸੂਮ ਅੱਗੋਂ ਅੱਗੋਂ ਅੱਬਾਸ ਬਾਦਸ਼ਾਹ ਪਿੱਛੋਂ ਪਿੱਛੋਂ ਉੱਥੇ ਲੈ ਕੇ ਆਈਏ ਜਿੱਥੇ 6 ਮਹੀਨਿਆਂ ਦਾ ਬਿਰਾ ਸੁੱਤਾ ਪਿਆ ਉਸ ਇੱਕ ਪਾਸੋਂ ਅੱਬਾਸ ਬੈਠਾ ਹੈ ਮਾਸੂਮਾਂ ਨੇ ਅਲੀ ਅਸਗਰ ਦੇ ਮੂੰਹ ਤੋਂ ਲਹਾਇਆ ਹੈ ਲਾ ਕੇ ਆਦੀ ਚਾਚਾ ਮੈਂ ਨਾ ਦੱਸੇਂਦੀ ਮੇਰੇ ਬਿਰਾ ਦੇ ਲੱਭ ਵੇਖੇ ਨਾ ਕਿਸੇ ਭੇਣ ਦਾ ਬਿਰਾ ਇਤਨਾ ਤਸ ਹੋਵੇ ਉਹ ਭੇਣ ਬਰਦਾਸ਼ਤ ਕਰੇਂਦੀ ਏ ਜਨਾਬ ਅੱਬਾਸ ਆਦਿਨ ਤੇਰਾ ਬਾਬਾ ਇਜਾਜ਼ਤ ਨਹੀਂ ਦਿੰਦਾ ਬੀਬੀ ਆਦੀ ਇਜਾਜ਼ਤ ਮੈਂ ਲੈ ਦੇਣੀ ਆ ਨਾ ਮਸ਼ਕ ਚਾ ਕੇ ਲੈ ਆਈਏ ਚਾਚੇ ਦੇ ਸਾਹਮਣੇ ਆ ਕੇ ਖਲੋਤੀਏ ਕਦੀ ਚਾਚੇ ਦਾ ਚਿਹਰਾ ਵੇਧੀਏ ਕਦੀ ਪੇਰਾ ਵਾਲੇ ਪਾਸੇ ਵੇਧੀਏ ਜਨਾਬ ਅੱਬਾਸ ਆਦਿਨ ਮਸ਼ਕ ਪਵਾ ਨਾ ਮੈਂ ਤਾਂ ਸਾਰਾ ਮਜ਼ਮੂਨ ਛੋੜ ਦਿੱਤਾ ਹੈ ਮਸ਼ਕ ਪਵਾ ਨਾ ਮਾਸੂਮਾਂ ਡੇ ਕਹਿ ਦੀਏ ਚਾਚਾ ਕਿਵੇਂ ਪਵਾਵਾਂ ਮੇਰਾ 3 ਸਾਲ ਦਾ ਸਨ ਹੈ ਤੁਹਾਡਾ 32 ਸਾਲ ਦਾ ਸਨ ਹੈ ਤੁਹਾਡਾ ਕੱਦ ਲੰਬਾ ਹੈ ਮੇਰਾ ਛੋਟਾ ਹੈ ਮੈਂ ਮਸ਼ਕ ਕਿਵੇਂ ਪਵਾਵਾਂ ਹੁਣ ਵੇਖਿਆ ਹੈ ਮੇਰੇ ਪਾਸੇ ਜਨਾਬ ਅੱਬਾਸ ਮਾਸੂਮਾਂ ਦੇ ਪਾਸੇ ਨਹੀਂ ਡਿੱਠਾ ਝੁਕਦਾ
ਮਾਸੂਮਾਂ ਦੇ ਕਦਮਾਂ 'ਤੇ ਵੰਜ ਕੇ ਹੱਥ ਲਾਏ ਸੀ। ਜਦਾਂ ਕਦਮਾਂ 'ਤੇ ਹੱਥ ਲੱਗਾ, ਕੰਢ ਪਿੱਛੋਂ ਆਵਾਜ਼ ਆਈ, ਅੱਬਾਸ ਤੇਰੀ ਵਫਾਤ ਸਦਕੇ। ਮਾਸੂਮਾਂ ਚਾਚੇ ਅੱਬਾਸ ਦੇ ਬਾਜ਼ੂ ਨੱਪੇ ਨਾ, ਬਾਜ਼ੂਆਂ ਸ਼ਾਹ ਜੀ ਚੁੰਮਿਆ ਸੀ, ਚੁੰਮ ਕੇ ਅੱਖਾਂ 'ਤੇ ਲਾਇਆ ਸੀ। ਦੇਖਿਆ ਦੀਏ, ਚਾਚਾ ਤੂੰ ਮੇਰਾ ਪਿਓ ਵੀ ਹੈ, ਮੇਰਾ ਮਾਸ਼ਕੀ ਵੀ ਹੈ। ਜਿਹੜੇ ਚਾਚੇ ਹੁੰਦੇ ਨੇ ਉਹ ਪਿਓ ਹੁੰਦੇ ਨੇ। ਤੇਰੇ ਹੱਥ ਆਏ ਨੇ ਮੇਰੇ ਕਦਮਾਂ 'ਤੇ, ਮੈਂ ਮਾਸੂਮਾਂ ਦੁਆ ਪਈ ਕਰੇਨੀਆਂ, ਤੇਰੇ ਹੱਥ ਕਿਆਮਤ ਤੱਕ ਬੁਲੰਦ ਰਾਸਨ। ਅੱਬਾਸ ਮੌਲਾ ਉੱਥੇ ਆਏ ਨੇ ਜਿੱਥੇ ਬਾਦਸ਼ਾਹ ਹੁਸੈਨ ਬੈਠੇ ਹਨ। ਬਸ ਦੋ ਤਰੇ ਵਹਿਣ ਪੜ੍ਹਨੇ ਨੇ, ਮੈਂ ਸਾਰੀ ਸ਼ਹਾਦਤ ਨਹੀਂ ਪੜ੍ਹਨੀ। ਅੱਬਾਸ ਉੱਥੇ ਆ ਗਏ ਜਿੱਥੇ ਮੌਲਾ ਹੁਸੈਨ ਬੈਠੇ ਹਨ। ਅੱਬਾਸ ਨਾ ਮਸ਼ਕ ਤਾਂ ਪਾਈ ਹੋਈ ਆਈ ਨਾ, ਅੱਬਾਸ ਹੁਸੈਨ ਦੇ ਕਦਮਾਂ 'ਤੇ ਸਰ ਰੱਖਿਆ। ਇਤਨੀ ਦੇਰ ਤੱਕ ਸਰ ਨਿਸ਼ਚਾਇਆ ਜਿਤਨੀ ਤੱਕ ਦਾੜੀ ਹੰਝੂ ਦੇ ਨਾਲ ਨਹੀਂ ਪੁੱਸ ਰਹੀ। ਰੋਣਾ ਨਾ ਰੋਣਾ ਤੇਰਾ ਆਪਣਾ ਨਸੀਬ ਹੈ। ਹੁਸੈਨ ਬਾਦਸ਼ਾਹ ਨੇ ਆਪਣੇ ਭਰਾ ਦੇ ਰੁਖਸਾਰਾਂ 'ਤੇ ਹੱਥ ਰੱਖਿਆ ਹੈ, ਹੁਸੈਨ ਦੇ ਹੱਥ ਪੁੱਸ ਗਏ ਨੇ, ਅੱਬਾਸ ਦਾ ਸਰ ਚਾਇਆ ਨੇ। ਪੁੱਸੀ ਹੋਈ ਦਾੜੀ 'ਤੇ ਬੋਸਰ ਦੇ ਕੇ ਫਰਮੈਂਦੇ ਨੇ, ਅੱਬਾਸ ਰੋਂਦਾ ਕਿਉਂ ਹੈ? ਅਗਲਾ ਲਫ਼ਜ਼ ਪੜ੍ਹ ਛੋੜਾਂ ਜੋ ਬਰਦਾਸ਼ਤ ਕਰੇ ਸੋ ਤਾਂ, ਅੱਬਾਸ ਰੋਂਦਾ ਕਿਉਂ ਹੈ? ਅੱਬਾਸ ਦੀ ਅੱਖੀ ਜਵਾਨਾਂ ਵਸ ਪਈਆਂ ਨੇ। ਦੇਖਿਆ ਦਿਨ ਮੌਲਾ ਇੱਕ ਸਵਾਲ ਕਰੇ ਨਾ, ਮੇਰੇ ਸਵਾਲ ਦਾ ਜਵਾਬ ਦਿੰਦੇ ਹੋ? ਜਨਾਬ ਹੁਸੈਨ ਦੇਖਿਆ ਦਿਨ ਕਰ ਸਵਾਲ। ਅੱਬਾਸ ਠੱਡਾ ਸਾਹਿਬ ਵਰ ਕਹਿੰਦਾ, ਮੌਲਾ ਮੇਰਾ ਇਹ ਸਵਾਲ ਹੈ, ਉਹ ਕਿਹੜੀ ਫੌਜ ਹੈ ਜਾਂਦਾ ਮੈਂ ਜਰਨੈਲ ਹਾਂ? ਉਹ ਕਿਹੜੀ ਫੌਜ ਹੈ ਜਿੰਦਾ ਮੈਂ ਅੱਬਾਸ ਜਰਨੈਲ ਹਾਂ? ਹੁਣ ਵੇਖਿਆ ਹੈ ਮੇਰੇ ਪਾਸੇ, ਮੌਲਾ ਹੁਸੈਨ ਨੇ ਸੱਜਾ ਹੱਥ ਵਧਾਇਆ ਹੈ, ਸੱਜਾ ਹੱਥ ਵਧਾ ਕੇ ਫਰਮੈਂਦੇ ਨਾ, ਉਹ ਸਾਹਮਣੇ ਵੇਖ ਤੇਰੀ ਸਾਰੀ ਫੌਜ ਗਰਮ ਰੇਤ 'ਤੇ ਸੁੱਤੀ ਨਹੀਂ ਹੋਈ? ਅੱਬਾਸ ਦੇਖ ਕੇ ਅਰਜ਼ ਕਰਦੇ ਨੇ, ਮੌਲਾ ਜਿਸ ਜਰਨੈਲ ਦੀ ਫੌਜ ਮਾਰੀ ਵੰਜੇ, ਉਸ ਜਰਨੈਲ ਦਾ ਕੀ ਹਾਲ ਹੁੰਦਾ ਹੈ? ਉਹਦਾ ਹੌਸਲਾ ਪਸਤ ਹੁੰਦਾ ਨਾ? ਮੌਲਾ ਹੌਸਲਾ ਪਸਤ ਨਹੀਂ ਹੋਇਆ, ਮੈਨੂੰ ਇਜਾਜ਼ਤ ਦਿਓ, ਮੈਂ ਮੈਦਾਨ 'ਚ ਬਹਿਣਾ। ਅੱਬਾਸ ਜੰਗ ਕਰੇ ਨਾ? ਜਨਾਬ ਅੱਬਾਸ ਦੇ ਕਹਿ ਦੇਣਾ, ਮੌਲਾ ਤੁਸਾਂ ਆਖਸੋ ਤਾਂ ਮੈਂ ਜੰਗ ਕਰੇ ਸਾਂ, ਮੈਂ ਇਹਨਾਂ ਕੋਲੋਂ ਪੁੱਛਾਂ ਅਕਬਰ ਦੇ ਸੀਨੀ ਸਾਂ ਕਿਵੇਂ ਮਾਰੀ ਨੇ। ਜਨਾਬ ਹੁਸੈਨ ਇੱਕ ਲੰਮਾ ਖਾਮੋਸ਼ ਹੋਏ, ਫਿਰ ਲਾ ਮੁਤਾਰੇ ਕੋਈ ਡੇ ਕੇ ਫਰਮੈਂਦੇ ਨੇ, ਅੱਬਾਸ ਜਿਤਨਾ ਮਰਜ਼ੀ ਆਵੀ ਲੜ, ਮੈਂ ਹੁਸੈਨ ਤੈਨੂੰ ਮਨਾ ਨਹੀਂ ਕਰਨਾ, ਬੇਸ਼ੱਕ ਜੇ ਤੱਕ ਮਰਜ਼ੀ ਆਵੀ ਲੜ, ਜਿਤਨਾ ਮਰਜ਼ੀ ਆਵੀ ਲੜ, ਮਗਰ ਜ਼ੇਨ ਚੇਜ਼ ਰੱਖੇ, ਜਿਤਨਾ ਤੈਂ ਲੜਨਾ ਹੈ ਬਦਲੇ ਮੇਰੀਆਂ ਬਹਿਣਾਂ ਦੇਵਣੇ ਨੇ, ਬਦਲੇ ਅਲੀ ਦੀਆਂ ਧੀਆਂ ਦੇਵਣੇ ਨੇ। ਅੱਬਾਸ ਦੇ ਕਿਰਦ ਕਰਦੇ ਨੇ, ਮੌਲਾ ਫਿਰ ਮੈਨੂੰ ਇਜਾਜ਼ਤ ਹੈ? ਬਸ ਆਖਰੀ ਜੁਮਲੇ ਮੈਂ ਵਹਿਣ ਪਿਆ ਕਰੇ ਨਾ। ਹੁਸੈਨ ਫਰਮੈਂਦੇ ਨੇ, ਅੱਬਾਸ ਮਦੀਨੇ ਟੁਰੇ ਹੈ, ਮੇਰੀ ਭੈਣ ਤੇਰੀ ਜ਼ਾਮਿਨ ਪਈ ਹੈ, ਤੈਨੂੰ ਮੈਂ ਇਜਾਜ਼ਤ ਦੇਵਣੀ ਹੋਵੇ ਆ, ਮੈਂ ਤੈਨੂੰ ਅਕਬਰ ਤੋਂ ਪਹਿਲੇ ਟੁਰਾਂ ਆ, ਕਾਸਿਮ ਤੂੰ ਪਹਿਲੇ ਟੁਰਾਂ ਆ, ਮੌਲਾ ਮੈਨੂੰ ਕਹਿ ਇਜਾਜ਼ਤ ਦੇਵਣੀ ਹੈ? ਹੁਸੈਨ ਬਾਦਸ਼ਾਹ ਡੇ ਕੇ ਫਰਮੈਂਦੇ ਨੇ, ਮੈਂ ਦੀ ਉਹ ਭੈਣ ਤੈਨੂੰ ਇਜਾਜ਼ਤ ਦੇ ਸੀ ਜਿਹੜੀ ਤੇਰੇ ਆਸਰੇ 'ਤੇ ਟੁਰ ਆਈ ਹੈ, ਬਸ ਮੈਂ ਇੱਥੇ ਹੀ ਵਹਿਣ ਪਿਆ ਕਰੇ ਨਾ, ਇੰਤਜ਼ਾਰ ਨਾ ਕਰੇ, ਦੋ ਜਾਂ ਚਾਰ ਵਹਿਣ, ਕੋਈ ਜ਼ਰੂਰੀ ਨਹੀਂ ਜੇ ਪੂਰੀ ਸ਼ਹਾਦਤ ਪੜੀ ਵੰਜੇ। ਹੁਸੈਨ ਮੌਲਾ ਤਰੇਡਾ ਟੁਰੇ ਨੇ, ਆਪਣੇ ਸਰਦਾਰ ਵਾਲੇ ਪਾਸੇ ਕੰਢਣੇ ਨੇ ਕੀਤੀ, ਮੌਲਾ ਹੁਸੈਨ ਦੇ ਪਾਸੇ ਹੀ ਵੇਖਦੇ ਨੇ, ਫਿਰ ਅਲੀ ਦੀ ਮਖਦੂਮਾ ਧੀ ਦੇ ਖੇਮੇ ਦੇ ਪਾਸੇ ਵੇਖਦੇ ਨੇ। ਮੌਲਾ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦਰਾਜ਼ ਫਰਮਾਵੇ। ਅੱਬਾਸ ਟੁਰਦੇ ਆਉਂਦੇ ਨੇ, ਫਿਰ ਰੁਕ ਕੇ ਵੇਖਦੇ ਨੇ ਕਿ ਮੇਰੇ ਸਰਦਾਰ ਦੀ ਕੀ ਹਾਲਤ ਹੈ। ਜਿਸ ਵੇਲੇ ਅੱਬਾਸ ਖੇਮੇ ਦੇ ਦਰ 'ਤੇ ਪਹੁੰਚਿਆ ਨਾ, ਹੁਣ ਲਫ਼ਜ਼ ਮੈਂ ਅਦਬ ਦਾ ਪਿਆ ਦਾਨ ਲਾ ਜਾਣੇ, ਕਿਹੜਾ ਬੰਦਾ ਸਮਝੇ ਸੀ, ਕਿਹੜਾ ਨਾ ਸਮਝੇ ਸੀ, ਕਿਹੜਾ ਰੋਸੀ, ਕਿਹੜਾ ਨਾ ਰੋਸੀ, ਹੁਸੈਨ ਨੇ ਸਰ ਸਹੀਦੇ 'ਚ ਰੱਖਿਆ। ਨਹੀਂ ਸਮਝ ਆਈ? ਅੱਬਾਸ ਖੇਮੇ ਦੇ ਦਰ 'ਤੇ ਪਹੁੰਚਿਆ, ਹੁਸੈਨ ਨੇ ਸਰ ਸਹੀਦੇ 'ਚ ਰੱਖਿਆ। ਅੱਲਾ ਜਾਣੇ ਹੁਸੈਨ ਨੇ ਸਰ ਸਹੀਦੇ 'ਚ ਰੱਖ ਕੇ ਕਿਹੜੀ ਗੱਲ ਕੀਤੀ ਹੈ। ਹੁਸੈਨ ਨੇ ਦੁਆ ਮੰਗੀ, ਮੇਰਾ ਅੱਲਾ ਹੁਣ ਹੁਸੈਨ 'ਤੇ ਰਾਜ਼ੀ ਹੈ, ਮੇਰੀ ਕਮਰ ਦਾ ਜ਼ੋਰ ਭਿਰਾ ਭੇਣ ਕੋਲੋਂ ਇਜਾਜ਼ਤ ਲੈਣ ਗਿਆ, ਇਨਸ਼ਾਅੱਲਾ ਇਜਾਜ਼ਤ ਮਿਲ ਵੰਜੋ।
ਬਸ ਜਵਾਨ ਉਹ ਅੱਬਾਸ ਨੇ ਚੋਹ ਵਿੱਚ ਹੱਥ ਪਾਇਆ ਹੈ ਯਾ ਜ਼ਹਰਾ, ਚੋਹ ਵਿੱਚ ਹੱਥ ਪਾ ਕੇ ਮੁਲਤਾਨ ਵਾਲਿਓ ਮੌਲਾ ਬਾਬੁਲ ਹਵਾਇਜ ਨੇ ਕਵੈਣ ਕੀਤਾ ਹੈ। ਸੈਦ ਰੋ ਕੇ ਆਦਾ ਮੇਰਾ ਅੱਲਾ ਸ਼ਲ ਗਰੀਬ ਕੋਈ ਨਾ ਹੋਵੇ। ਮੁਲਤਾਨ ਵਾਲਿਓ ਅੱਬਾਸ ਨੇ ਗਰੀਬੀ ਦਾ ਵੈਣ ਕਰਨਾ, ਕਰਬਲਾ ਦੀ ਜ਼ਮੀਨ 'ਚ ਜ਼ਲਜ਼ਲਾ ਆਇਆ, ਅਲੀ ਦੀ ਮਖਦੂਮਾ ਧੀ ਬੈਠੀ ਆਈ ਮੁਸੱਲੇ ਤੇ, ਹੱਕਲ ਮਾਰ ਕੇ ਦੀ ਅੰਮਾ ਫਿਜ਼ਾ ਜਲਦੀ ਕਰ ਬਾਰੂ ਪਤਾ ਕਰ, ਮੇਰੇ ਗਾਦੀ ਨੂੰ ਕੈ ਰਵਾਏ, ਮੇਰਾ ਗਾਦੀ ਕਿਉਂ ਪਿਆ ਰੋਂਦੇ। ਜਨਾਬ ਫਿਜ਼ਾ ਦਰਵਾਜ਼ੇ ਤੇ ਆਈਏ, ਮੁਲਤਾਨ ਵਾਲਿਓ ਅੱਬਾਸ ਨੇ ਦੂਜਾ ਵੈਣ ਕੀਤਾ ਏ, ਉੱਚਾ ਵੈਣ ਕਰਕੇ ਦੇ ਮੇਰਾ ਅੱਲਾ ਅੱਜ ਮੇਰੀ ਸੱਕੀ ਮਾਂ ਹੋਵਿਆ, ਮੈਂ ਕਹਿੰਦੀਆਂ ਮਿਲਤ ਨਾ ਕਰਾਂ, ਮੈਨੂੰ ਜਾਦਤ ਲੈ ਕੇ ਮੈਦਾਨ 'ਚ ਟੋਰਿਆ। ਮਖਦੂਮਾ ਫਿਜ਼ਾ ਦਰਵਾਜ਼ੇ ਤੇ ਆ ਕੇ ਰੁਕੀਏ, ਆਪਣੀ ਸਹਿਣ ਦੇ ਪਾਸੇ ਡੇ ਕੇ ਦੀ ਅਲੀ ਦੀ ਧੀ ਉਜੜਦੀ ਪਈ ਏ, ਗਾਦੀ ਦਰਵਾਜ਼ੇ ਤੇ ਰੋਂਦਾ ਪਿਆ। ਬੀਬੀ ਡੇ ਕੇ ਦੀ ਮੇਰੇ ਅੱਬਾਸ ਨੂੰ ਆਖ, ਰੋਵੇ ਨਹੀਂ ਫੇਣ ਪਈ ਦੀ ਅੰਦਰ ਲੰਘ। ਜਨਾਬ ਫਿਜ਼ਾ ਜ਼ਮੀਨ ਤੇ ਬੈਠੀ ਏ, ਅੱਬਾਸ ਦੇ ਪਾਸੇ ਡੇ ਕੇ ਦੀ ਅੱਬਾਸ ਤੂੰ ਰੋਂਦਾ ਪਿਆ, ਅੰਦਰ ਤਨ ਫੇਣ ਪਈ ਸਦੇਂਦੀ ਏ। ਅੱਬਾਸ ਨੇ ਚੋਪ ਦੇ ਨਾਲ ਮੱਥਾ ਮਾਰਿਆ ਏ, ਹੱਥ ਬੰਨ ਕੇ ਆਦੇ ਅੰਮਾ ਦੱਸਾ ਮੇਰੀ ਕਿਹੜੀ ਭੇਣ। ਬੀਬੀ ਆਦੀਏ ਤੇਰੀ ਆਲਮਾ ਭੇਣ, ਅੱਬਾਸ ਹੱਥ ਬੰਨ ਕੇ ਆਦੇ ਮੇਰੀ ਭੇਣ, ਆਖ ਮੇਰੀ ਮੁਰਸ਼ਿਦ ਦਾਦੀ, ਆਖ ਮੇਰੀ ਉਹ ਭੇਣ ਜਿਹੜੀ ਸਭ ਤੋਂ ਪਹਿਲੇ ਉਜੜ ਗਈ ਏ, ਜਿਹਦੇ ਪੁੱਤਰ ਵਾਂਦੇ ਦਰਿਆ ਦੀ ਕੱਦੀ ਤੇ ਕਾਤਿਲ ਦੀਆਂ ਮਿੰਨਤਾਂ ਕਰਦੇ ਰਹੇ। ਹੱਥ ਬੰਨ ਕੇ ਆਦੇ ਨਮਾਰ, ਸਾਡੀਆਂ ਭੇਣਾਂ ਨੂੰ ਈਦ ਮਨਾਵਣ ਦੇ। ਅੱਬਾਸ ਆਦਾ ਮੇਰੀ ਉਹ ਭੇਣ ਨਹੀਂ, ਮੇਰੀ ਉਹ ਭੇਣ ਹੈ ਜਿਹੜੀ ਸਭ ਤੋਂ ਪਹਿਲੇ ਉਜੜੀ ਏ। ਬੀਬੀ ਆਦੀ ਅੰਦਰ ਸੜਿਆਂ ਦੀ ਪਈ ਆਈ, ਗਾਦੀ ਆਦੇ ਅੰਦਰ ਕਿਵੇਂ ਆਵਾਂ। ਜਨਾਬੇ ਫਿਜ਼ਾ ਡੇ ਕੇ ਆਦੀ ਏ, ਮਖਦੂਮਾ ਗਾਦੀ ਅੰਦਰ ਨਹੀਂ ਆਉਂਦਾ। ਅੱਲਾ ਜਾਣੇ ਕਿਹੜਾ ਬੰਦਾ ਜੁਮਲਾ ਸਮਝੇ ਸੀ। ਬੀਬੀ ਉੱਥਾਂ ਹੀ ਮੁਸੱਲੇ ਤੇ ਬਹਿ ਕੇ ਆਦੀ ਏ, ਕਲਸੂਮ ਭੇਣ ਆਪਣਾ ਬੁਰਕਾ ਪਾਈਆ, ਮੇਰਾ ਚਾਹੀਆ ਗਾਦੀ ਅੰਦਰ ਨਹੀਂ ਪਿਆਂਦਾ। ਅਲੀ ਦੀਆਂ ਤ੍ਰੈਵੇ ਧੀਆਂ ਦਰਵਾਜ਼ੇ ਤੇ ਆ ਗਈਆਂ ਏ, ਮੇਰੀ ਮੁਰਸ਼ਿਦਾਦੀ ਗਾਦੀ ਦੇ ਪਾਸੇ ਡੇ ਕੇ ਆਦੀ, ਅੰਦਰ ਆਉਣਾ ਜਾਂ ਮੈਂ ਬਾਹਰ ਲੱਗੀ ਆਵਾਂ। ਚੋਪ ਦੇ ਨਾਲ ਮੱਥਾ ਮਾਰ ਕੇ ਦੇ ਬਾਹਰ ਅਕਬਰ ਦੇ ਕਾਤਿਲ, ਤੂੰ ਅਠਾਰਾਂ ਮੈਂ ਨੌਕਰਾਂ ਮੈਂ ਨੌਕਰਾਂ ਮੈਂ ਨੌਕਰਾਂ, ਤੂੰ ਅਠਾਰਾਂ ਫਿਰਾਵਾਂ ਦੀ ਭੇਣ, ਤੂੰ ਅਲੀ ਦੀ ਧੀ। ਬੀਬੀ ਡੇ ਕਹਿ ਦੀ ਅੱਬਾਸ ਅੰਦਰਾ, ਹੱਥ ਮੰਨ ਕੇ ਕਰਿਆਂ ਦਿਲ, ਮਖਦੂਮਾ ਮੇਰੀ ਮਜਬੂਰੀ ਏ, ਮੈਂ ਜੋ ਨੌਕਰਾਂ। ਬੀਬੀ ਡੇ ਕਿਆ ਦੀ ਮੈਨੂੰ ਵੇਖ, ਮੈਂ ਅਲੀ ਦੀ ਧੀਆਂ ਹੁਸੈਨ ਦੀ ਭੇਣਾ, ਕਿਹੜੀ ਮਜਬੂਰੀ ਏ ਜਿਹੜੇ ਸਾਡੇ ਸਾਹਮਣੇ ਰੁਕ ਵੰਨੇ। ਅੱਬਾ ਡੇ ਕਿਆ ਦੇ ਮਖਦੂਮਾ, ਜਿਹੜੇ ਵੇਲੇ ਮੈਂ ਖੇਮੇ ਦੇ ਅੰਦਰ ਕਦਮ ਰੱਖਣਾ ਏ, ਅਕਬਰ ਦੀ ਮਾਂ ਮੇਰਾ ਅੱਬਾ ਮਨ ਅਪ ਕਿਆ ਕਿ ਅੱਬਾਸ ਤੂੰ ਵੀ ਜਿੰਨਾ ਅਕਬਰ ਨੂੰ ਬਰਛੀ ਲੱਗ ਗਈ ਏ। ਬੀਬੀ ਆਦੀ ਤੂੰ ਅੰਦਰ ਆ। ਅੱਬਾਸ ਅੰਦਰ ਆਇਆ, ਜਿਹੜੇ ਵੇਲੇ ਦੀਦੀ ਧੀ ਨੇ ਫਰਮਾਇਆ ਅੱਬਾਸ ਅੰਦਰ ਆ ਗਿਆ, ਮਖਦੂਮਾ ਨੇ ਆਪਣੇ ਭਰਾ ਦਾ ਬਾਜ਼ੂ ਨੱਪਿਆ। ਮੈਂ ਬੰਦ ਪੜ੍ਹਦਾ, ਤੁਸੀਂ ਅਲਮ ਲਿਆ ਸੋ, ਅੱਬਾਸ ਦਾ ਬਾਜ਼ੂ ਨੱਪ ਕੇ ਨਾ ਉੱਥੇ ਲੈ ਆਈਏ ਜਿੱਥੇ ਮਖਦੂਮਾ ਦੀ ਮਸਰਤ ਲੱਗੀ ਹੋਈ ਆਈ। ਅਲੀ ਦੀ ਧੀ ਮਸਰਤ 'ਤੇ ਆ ਕੇ ਬੈਠੀਏ, ਅੱਬਾਸ ਚੁੱਪ ਕਰਕੇ ਖਲੋਤਾ। ਅਲੀ ਦੀ ਧੀ ਦੋ ਰਕਾਤ ਨਮਾਜ਼ ਪੜ੍ਹੀਏ, ਜਿੱਦਾਂ ਨਮਾਜ਼ ਤੋਂ ਫਾਰਿਗ ਹੋਈਏ ਤਾਂ ਡਿੱਠਾ ਹੈ ਅੱਬਾਸ ਖੜੋਤਾ ਹੀ। ਅਲੀ ਦੀ ਧੀ ਡੇ ਕਿਆ ਦੀ ਅੱਬਾਸ ਹਾਲੇ ਤੱਕ ਖਲੋਤਾ ਹੈ। ਠੱਡਾ ਸਾਹਿਬ ਵਰ ਕਹਿੰਦਾ, ਸਰਦਾਰਾਂ ਦੇ ਸਾਹਮਣੇ ਨੌਕਰ ਨਹੀਂ ਬਾਂਹਦੇ, ਤੂੰ ਸਰਦਾਰ ਦੀ ਧੀ ਹੈ। ਅਲੀ ਦੀ ਧੀ ਡੇ ਕੇ ਫਰਮੈਂਦੀ, ਅੱਬਾਸ ਤੂੰ ਮੇਰੇ ਸਾਹਮਣੇ ਬਹਿਵਾਂ। ਅੱਬਾਸ ਸਾਹਮਣੇ ਬਹਿ ਗਈ ਆਏ, ਅਲੀ ਦੀ ਧੀ ਜਨਾਬ ਰੁਕਈਆ ਅੱਬਾਸ ਦੀ ਭੇਣ ਦੇ ਪਾਸੇ ਡੇ ਕੇ ਆਦੀ, ਰੁਕਈਆ ਭੇਣ ਅੰਮਾ ਫਿਜ਼ਾ ਨੂੰ ਆਖ, ਸਾਰੀਆਂ ਬੀਬੀਆਂ ਨੂੰ ਬੁਲਾ ਕੇ ਲੈ ਆਵੇ, ਜਿੰਨਾ ਮੇਰਾ ਉਜੜਨਾ ਵੇਖਣਾ ਏ। ਉਹ ਸਾਰੀਆਂ ਬੀਬੀਆਂ ਖੇਮੇ 'ਚ ਆ ਵੰਜਣ, ਸਾਰੀਆਂ ਬੀਬੀਆਂ ਖੇਮੇ 'ਚ ਆ ਗਈਆਂ। ਬੀਬੀ ਆਦੀ ਅੱਬਾਸ ਹੁਣ ਮੇਰੇ ਸਾਹਮਣੇ ਬਹਿਵਾਂ, ਅੱਬਾਸ ਸਾਹਮਣੇ ਬਹਿ ਗਈ ਆਏ, ਅਲੀ ਦੀ
ਕੀੜੇ ਕਹਿਦੀ ਅੱਬਾ ਸਰ ਭੇਣ ਨੂੰ ਫਿਰਾ ਤੇ ਮਾਣ ਹੁੰਦਾ ਹੈ, ਅੱਬਾ ਸਦਾ ਜਿਹੜਾ ਫਿਰਾ ਹੋਵੇ ਉਸ ਤੇ ਭੇਣ ਮਾਣ ਕਰੇਂਦੀ ਹੈ। ਬੀਬੀ ਡੇ ਕਹਿਦੀ ਅੱਬਾ ਸਤ ਵਧਾ, ਮੇਰੀ ਸੈਨ ਨੇ ਆਖਿਆ ਅੱਤ ਵਧਾ, ਅੱਬਾ ਸੱਜਾ ਹੱਥ ਵਧਾਇਆ ਹੈ, ਮੇਰੀ ਸੈਨ ਨੇ ਫਿਰਾ ਦਾ ਬਾਜ਼ੂ ਚੁੰਮਿਆ ਹੈ, ਖੱਬਾ ਹੱਥ ਵਧਾਇਆ ਹੈ, ਅੱਬਾਸ ਦਾ ਖੱਬਾ ਬਾਜ਼ੂ ਚੁੰਮਿਆ ਹੈ, ਚੁੰਮ ਕੇ ਦੋਵੇਂ ਬਾਈ ਅੱਬਾਸ ਤੇ ਗੱਲ ਚਪਾਈਆਂ ਹੈ, ਦਾੜੀ ਤੇ ਬੋਸਾ ਲੈ ਕੇ ਆਦੀਏ ਭੇਣੀ ਦਾ ਮਾਣ ਸਲਾਮਿਤ ਰਹੇ ਕਮਲਾ ਤਮਸ਼ੀਰ ਤੇ ਲਾਈ ਵਨ ਰੋ ਕੇ ਆਦੀਏ ਕੱਲ ਮਿਲਣ ਜ਼ੇਵਰ ਹੈ ਵੋ ਕੈਦੀਆਂ ਵਾਲੇ ਜਿਵੇਂ ਪਾਵਣ ਨਾ ਦਿਖਲਾਈ ਵਨ ਕਿਵੇਂ ਟੁਰਨੇ ਸੋੜੀਆਂ ਸਾਮਿਨ ਮੋਹਤਰਮ سید الزاکرین جناب سید الطاف حسین شاہ صاحب آف جہانپور خطاب فرمائیں گے شہزاد علی اکبر علیہ السلام